प्यारे दर्शकों, बंदे नूं कई तरह दियां आदतां पै जांदियां ने ते उन्हां विच तीन तरह दियां आदतां बंदे नूं पैंदियां ने, जिहदे विच कुछ आदतां ऐसियां हुंदियां ने जिन्हां दा कोई फायदा नहीं ते कोई नुकसान नहीं, पर बंदे नूं आदत पई हुई है। वो काम वो करी जांदा, ना उहदा फायदा होया उहनूं, ना उहदा कोई नुकसान होया। दूजी वो आदत हुंदी है जिहदे विच बहुत नुकसान हुंदा है पर बंदा उहनूं फिर भी ढोई रखदा, करी रखदा है। तीसरी वो आदत है जिहड़े ने पका ली वह तर जांदा है, वह बहुत चंगी आदत हुंदी है जिहदे च उहदा फायदा ही फायदा हुंदा है। तां सब तों पहलां आपां समझीए कि इह जिहड़ियां बेमतलब दियां बंदे नूं आदतां पै जांदियां ने उह किहड़ियां ने। उदाहरण देवांगा, बहुत सारियां हो सकदियां, जिवें कुछ बंदियां दे मुछां छोटियां होणगियां ते वट बाले देणगे, उह वट दे के उहनां नूं भोर लैंदे ने। हुण इहदे च कोई नुकसान भी नहीं होया ते कोई फायदा भी नहीं होया, एक आदत बन गई जिहड़ी भैड़ी आ। कुछ बंदे बैठे बैठे आ कटाके कढ़ी जाण उंगलां चों, तां की है इहदे नाल नुकसान तां कोई नहीं पर फायदा भी की आ, एक आदत बन गई। इसे तरीके दे नाल बहुत सारे लोग जिहड़े ने शीशा देखी जाणगे, वार वार शीशा देखणगे, नुकसान फायदा की आ कोई नहीं, पर आदत ते माड़ी है ना। इहदे वास्ते एक शेयर है गालिब दा, उह कहिंदे आ, धूल चेहरे पे थी गालिब आईना पहुंचता रहा, शीशा वेखना कुछ सुंदर नहीं हो जाता पर आदत पै गई। और कई बंदे तो नौ भी जड़ा वह खाई जाते वो ते नुकसान भी बहुत ज्यादा ने, पर लगता नहीं उन्हों एक बारी बेरा की नुकसान है, पर नौ ही टुकी जाएंगे, पैर ही हिलाई जाएंगे, अखा ही मिची जाएंगे वार वार। कई बंदे पगदा लाड़ी ठीक करी जाएंगे, सारे दिन ऐ खिंची जाएंगे, एक बार होया दो बार होया, वार वार करद्या बंदा भैड़ा लगता, वार वार थुकी जाएंगे। होया कदे बंदे ने थुक लिया, कुछ जरूरत होंगे, लड़ ठीक करना जरूरत है, एक बारी करो दो बारी करो, कर लो ठीक कर लो। थुकना तुहानूं बदबू आई, तुहानूं होर तरह जे होया, तुसीं थुक लिया कोई गल नहीं, पैर नूं हिलाई जाएंगे, ठप ठप मारी जाएंगे बिना मतलब। सो एक आदतां जिहड़ियां असीं करदे हां इहदे नाल की हुंदा है कि साडे जिहड़ा व्यक्तित्व है तुहाडा, जिहड़ी परसनैलिटी है, उहनूं दाग लगदा है। तुसीं मोटे तौर ते देखदे हो कि सानूं इहदे नाल कोई नुकसान या फायदा नहीं है, पर इहदा नुकसान हुंदा है कि तुहाडा जिहड़ा व्यक्तित्व है, तुहाडी परसनैलिटी है, उहनूं किते ना किते तुसीं डाउन कर लैंदे हो इहनां आदतां दे हत्थों। सो इहनां आदतां नूं हौली हौली छड्डणा चाहीदा। किसी ने पुराने साडे कहिंदे आ इक कहावत है कि वारिस शाह आदतां ना जांदियां जी, भावें कट्टीए पोरियां पोरियां जी। पर इहदा जवाब एक बंदे ने बड़ा सोहणा दित्ता है, वह कहिंदा वारिस शाह आदतां तद जांदियां ने जे छड्डीए थोड़ियां थोड़ियां जी। तां थोड़ियां थोड़ियां करके छड्डो, आदतां बहुत तरह दियां हो सकदियां, वीडियो बहुत लंबी हो जाएगी जे सारियां गिणा। तां हुण आपां दूजियां वह आदतां गिणांगे जिहदे नाल बंदे नूं बहुत नुकसान हो रहा है पर करी जा रहा, नहीं हटदा, वह आदत नूं हटाउणा चाहीदा। सब तो वड्डी आदत साडे समाज दे विच, साडे घरां च लोकां नूं शराब पीण दी पई आ। बंदे नूं जिउंदा रहण लई नशे दी बिल्कुल भी जरूरत नहीं है, पर बंदे ने आदत पा ली। हुण शराब दा एक ऐसा नशा है कि बंदा एक दो घंटे शराब पीते हैं, लोग शाम नूं 6 बजे पीण, 8 बजे पीण, घंटा दो घंटे पीते ने ते 22 घंटे 23 घंटे 21 घंटे वह बिना शराब रहिंदे ने। जे 22 घंटे बिना शराब रह सकते तो 2 घंटे क्यों नहीं, यह सोच लैण अपने दिमाग नाल। मैनू गालां कढ़न की बजाय अपने दिमाग ना सोचिया जी। हुण बहुत सारे कहिंदे ने कि असीं शराब पी गए तां कुछ कहिंदे नहीं, कुछ नहीं, ये नहीं करदे, वो गल वक्खरी है जी, कहण वाले कड़े थोड़े आ जी। आ पिंडां दे विच गीत भी बन गए ना भी आथण वेले सारा पिंड शराबी हुंदा, ते शराबी होण तों बाद गाली गलोच लड़ा लड़ाइयां घरां दे विच 100 सीढ़ी स्यापे हुंदे, उह किस चीज़ दे हुंदे आ, दारू दे हुंदे आ, शराबां दे हुंदे आ, नशियां दे हुंदे आ। नशा बंदे की लोड़ नहीं आ, पर बंदे नूं आदत पै गई, वह आदत अफीम की पै जे, पोस्त की पै जे, कासे की पै जे। बहुत सारी उस्तत करते ने लोग इन्हां नशियां की, उहदा करके ही तो इहनूं छड्डण नूं जी नहीं करता, तो लोग छड्डदे भी नहीं, फिर डर लगता बीमारियां हो जाणगियां। सो उस पासे मैं ना जावां, कहण दा मतलब कि यह आदत है। सो ये भैड़ी आदत शुरू शुरू दे विच बंदा स्वाद स्वाद च पाउंदा ते मुड़ के फस जाता है। सो ये स्वाद स्वाद च टेस्ट करन दे चक्कर विच कोई भी माड़ी भैड़ी आदत मेरे प्यारे दर्शको नौजवानों वीरों कदे भी ना पाया जे, ये सोच के कि अज अज पीने आ कल नहीं पीते, जां अज खा लैने फिर नहीं करते, अज ला लैने फिर नहीं लाउंदे, ये काम ना करिया जे। ये काम करिया ते तुसीं कसूते फसोगे, किसी ने तुहानूं इहदे चों बाहर नहीं कढ सकना।
ਕੋਈ ਜੰਮਿਆ ਹੀ ਨਹੀਂ ਤੁਹਾਨੂੰ ਉਹਨਾਂ ਆਦਤਾਂ ਚੋਂ ਬਾਹਰ ਕੱਢਣ ਵਾਲਾ, ਤੁਸੀਂ ਖੁਦ ਇਹਨਾਂ ਆਦਤਾਂ ਨੂੰ ਛੱਡੋਗੇ। ਆਦਤ ਭਾਵੇਂ ਕੋਈ ਹੋਵੇ, ਸ਼ਰਾਬ ਦੀ ਛੱਡੋ, ਚਾਹ ਦੀ ਆਦਤ ਪੈ ਗਈ ਬੰਦੇ ਨੂੰ, ਇਹ ਕਿਹੜਾ ਛੁੱਟਦੀ ਆ। ਭਾਵੇਂ ਖਾਲੀ ਪੇਟ ਤੇਜ਼ਾਬ ਦਾ ਕੈਪਸੂਲ ਰੋਜ਼ਾਨਾ ਖਾਣਾ ਪਵੇ, ਭਾਵੇਂ ਤੇਜ਼ਾਬ ਦੇ ਕੈਪਸੂਲ ਖਾ ਖਾ ਕੇ ਕੈਂਸਰ ਕਿਉਂ ਨਾ ਹੋ ਜਾਵੇ, ਪਰ ਆਪਾਂ ਚਾਹ ਨਹੀਂ ਛੱਡਣੀ। ਲੋਕਾਂ ਨੇ ਇਹ ਸੋਚਿਆ ਹੋਇਆ ਭਾਈ ਜਿਹੜੀ ਚੀਜ਼ ਖਰਾਬ ਕਰਦੀ ਹੈ ਉਹਨੂੰ ਘਟਾ ਲਓ, ਬੰਦ ਕਰ ਲਓ। ਇਹ ਤੁਹਾਨੂੰ ਸਮਝ ਦਿੱਤੀ ਆ ਰੱਬ ਨੇ, ਇਹ ਜਿਹੜਾ ਸਿਰ ਆ ਇਹ ਮੋਢਿਆਂ ਦੇ ਉੱਤੇ ਰੱਬ ਨੇ ਲਾਇਆ, ਸਭ ਤੋਂ ਉੱਚਾ ਲਾਇਆ ਵੀ ਇਹਨੂੰ ਸਭ ਤੋਂ ਵੱਧ ਵਰਤਣਾ। ਹੱਥਾਂ ਨੂੰ ਬਾਅਦ 'ਚ ਵਰਤਣਾ, ਪਹਿਲਾਂ ਇਹਦੇ ਨਾਲ ਸੋਚਣਾ ਵੀ ਇਹਦੇ ਨਾਲ ਕੁਛ ਫਰਕ ਪਊਗਾ ਕਿ ਨਹੀਂ। ਜ਼ਬਾਨ ਨੂੰ ਬਾਅਦ 'ਚ ਵਰਤਣਾ, ਪਹਿਲਾਂ ਇੱਥੇ ਸੋਚਣਾ ਇਹਦੇ ਨਾਲ ਕੋਈ ਫਰਕ ਪਊਗਾ ਜਾਂ ਕੋਈ ਨੁਕਸਾਨ ਹੋਏਗਾ। ਸੋ ਇਹ ਬਹੁਤ ਨੁਕਸਾਨ ਕਰਦੀ ਆ ਉਹਨੂੰ, ਜਿਹੜੀ ਚੀਜ਼ ਤੁਹਾਡੇ ਜੀਵਨ ਦੇ ਵਿੱਚ ਨੁਕਸਾਨ ਕਰਦੀ ਆ, ਉਹ ਆਦਤ ਜਿਹੜੇ ਤੁਹਾਡਾ ਵਿਅਕਤਿਤਵ ਖਰਾਬ ਕਰਦੀ ਆ, ਤੁਹਾਡੀ ਪਰਸਨੈਲਿਟੀ ਖਰਾਬ ਕਰਦੀ ਆ, ਉਹ ਕੋਈ ਵੀ ਆਦਤ ਆ ਉਹਨੂੰ ਬਦਲੋ, ਉਹਨੂੰ ਘਟਾਓ, ਉਹਨੂੰ ਬੰਦ ਕਰੋ। ਤਾਂ ਸ਼ਰਾਬ ਤੋਂ ਬਾਅਦ ਮੈਂ ਚਾਹ 'ਤੇ ਆਇਆ। ਚਾਹ ਤੋਂ ਬਾਅਦ ਕੀ ਆ, ਐਵੇਂ ਬਿਨਾਂ ਮਤਲਬ ਦੀ ਕਈ ਬੰਦੇ ਲੜਾਈ ਬੁੱਲ ਲੈਂਦੀ ਫਿਰਦੇ ਆ, ਬਿਨਾਂ ਹੀ ਮਤਲਬ ਲੱਤ ਲਾਉਂਦੇ ਫਿਰਦੇ ਆ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਤੁਰੇ ਜਾਂਦੇ ਆ ਐਵੇਂ। ਮੁੱਲ ਕਹਿੰਦੇ ਆ ਨਾ, ਉੱਡਦਾ ਤੀਰ ਆਪਣੇ ਵੱਲ ਕਰਵਾ ਲੈਣਾ ਵੀ ਮੇਰੇ ਜਾ ਕੇ ਵੱਜ। ਸੋ ਇਹ ਆਦਤ ਵੀ ਬਹੁਤ ਗੰਦੀ ਹੈ, ਇਹਦੇ ਨਾਲ ਵੀ ਉਹਦੇ ਵਿਅਕਤਿਤਵ ਦਾ, ਸਮਾਜ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਤੁਰੇ ਜਾਂਦੇ ਆ ਐਵੇਂ ਕਿਸੇ ਨੂੰ ਚੁੰਡੀ ਵੱਢ ਬੈਠਣਾ, ਬਿਨਾਂ ਹੀ ਮਤਲਬ ਕਿਸੇ ਨੂੰ ਕੋਈ ਐਸੀ ਗੱਲ ਕਹਿ ਦੇਣਾ ਅਗਲਾ ਗਲ ਪੈ ਜੇ, ਤਾਂ ਇਹਦੇ 'ਚ ਆਪਾਂ ਕੀ ਖੱਟ ਲਵਾਂਗੇ। ਇਹਦੇ 'ਚ ਸਾਡਾ ਜਿਹੜਾ ਅਕਸ ਹੈ ਉਹ ਬਿਲਕੁਲ ਸਮਾਜ ਦੇ ਵਿੱਚ ਧੁੰਦਲਾ ਹੁੰਦਾ ਹੈ। ਸੋ ਸਾਨੂੰ ਖਾਮ ਖਾ ਦਾ ਕਿਰਦਾਰ ਜਿਹੜਾ ਉਹ ਕਦੇ ਵੀ ਨਹੀਂ ਅਖਤਿਆਰ ਕਰਨਾ ਚਾਹੀਦਾ। ਅਸੀਂ ਸਾਨੂੰ ਖਾਮ ਖਾ ਦੀ ਲੜਾਈ, ਖਾਮ ਖਾ ਕਿਸੇ ਦੇ ਮਹਿਮਾਨ ਵੀ ਬਿਨਾਂ ਬੁਲਾਏ ਮਹਿਮਾਨ ਵੀ ਸਾਨੂੰ ਨਹੀਂ ਬਣਨਾ ਚਾਹੀਦਾ ਕਿਸੇ ਵੀ ਕੰਮ ਵਿੱਚ। ਕੋਈ ਨਸ਼ਾ ਜਿਹੜਾ ਸਰੀਰ ਦੀ ਜ਼ਰੂਰਤ ਬਿਲਕੁਲ ਨਹੀਂ ਆ, ਪਰ ਇੱਕ ਗੱਲ ਹੈ ਕਿ ਅੱਜ ਨਸ਼ਾ ਸਾਰਿਆਂ ਦੇ ਸਿਰ ਚੜ੍ਹ ਕੇ ਬੋਲਦਾ ਪਿਆ। ਉਹ ਕਿਸੇ ਵੀ ਚੀਜ਼ ਦਾ ਹੋ ਸਕਦਾ, ਉਹ ਮਾਇਆ ਦਾ ਵੀ ਹੋ ਸਕਦਾ, ਪੈਸੇ ਦਾ ਹੋ ਸਕਦਾ, ਕਿਸੇ ਨੂੰ ਜ਼ਮੀਨ ਦਾ ਹੋਇਆ ਪਿਆ, ਕਿਸੇ ਨੂੰ ਸੁਆਪਣ ਦਾ ਹੋਇਆ ਪਿਆ, ਕਿਸੇ ਨੂੰ ਕੱਪੜਿਆਂ ਦਾ ਹੋਇਆ ਪਿਆ। ਇਹਨਾਂ ਕੱਪੜਿਆਂ ਨੇ ਤਾਂ ਸਾਡੀ ਜਿਹੜੀ ਆਦਤ ਪੈ ਗਈ ਲੋਕਾਂ ਨੂੰ ਬ੍ਰਾਂਡ ਪਾਉਣ ਦੀ, ਉਹਨੇ ਮੈਂ ਵੇਖਿਆ ਬਹੁਤ ਸਾਰੇ ਲੋਕਾਂ ਨੂੰ ਕਰਜਾਈ ਕੀਤਾ ਹੋਇਆ, ਜੇ ਜੇਬ 'ਚ ਹੋਣ ਚਾਰ ਛਿੱਲੜ ਤਾਂ ਲਾਉਣ ਦਾ ਕੋਈ ਡਰ ਨਹੀਂ, ਪਰ ਜਿਹੜਾ ਤੁਸੀਂ ਐਵੇਂ ਕਰਜ਼ੇ ਚੁੱਕ ਚੁੱਕ ਕੇ ਜੇ ਤੁਸੀਂ ਬ੍ਰਾਂਡ ਪਾਓਗੇ ਤਾਂ ਤੁਹਾਡੀ ਕੋਈ ਇੱਜ਼ਤ ਨਹੀਂ। ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਐਨਫੀਲਡ ਜਾਂ ਬੁਲਟ ਮੰਗਦੇ ਨੇ ਆਪਣੇ ਮਾਪਿਆਂ ਕੋਲੋਂ, ਘਰ ਹੋਣ 'ਤੇ ਲੈਣ ਦਾ ਕੋਈ ਡਰ ਨਹੀਂ, ਪਰ ਇੱਕ ਪਟਾਕੇ ਪਾਉਣ ਵਾਸਤੇ ਜੇ ਤੁਸੀਂ ਇਸ ਆਦਤ ਨੂੰ ਸਮਾਜ 'ਤੇ ਲੱਤ ਫੇਰਨਾ ਚਾਹੁੰਦੇ ਹੋ, ਮੇਰੇ ਕੋਲ ਫੀਡ ਹੈ, ਤਾਂ ਇਹਦੇ 'ਚ ਕੋਈ ਸੱਚਾਈ ਨਹੀਂ ਆ ਔਰ ਇਹਦੇ 'ਚ ਕੋਈ ਸ਼ਾਬਾਸ਼ੀ ਨਹੀਂ ਆ। ਸੋ ਇਹ ਆਦਤਾਂ ਮਾੜੀਆਂ ਜਿਹੜੀਆਂ ਨੇ ਇਹਨਾਂ ਨੂੰ ਤੁਸੀਂ ਘਟਾ ਲਓ, ਇਹਨਾਂ ਨੂੰ ਛੱਡ ਦਿਓ ਹੌਲੀ ਹੌਲੀ। ਇੱਕ ਥੋੜ੍ਹਾ ਮੈਂ ਕਿੰਨੀਆਂ ਕੁ ਗਿਣਾ, ਬੜੀਆਂ ਨੇ। ਹੁਣ ਆਪਾਂ ਅੱਗੇ ਚੱਲੀਏ, ਉਹ ਆਦਤਾਂ ਜਿਹੜੀਆਂ ਸੋਨੇ ਵਰਗੀਆਂ ਨੇ ਜਿਨ੍ਹਾਂ ਦਾ ਮੁੱਲ ਕਦੇ ਨਹੀਂ ਘਟਦਾ, ਬੜੀਆਂ ਚੰਗੀਆਂ ਆਦਤਾਂ ਨੇ। ਸੱਚ ਬੋਲਣਾ, ਸੱਚ ਬੋਲਣ ਵਾਲੇ ਵਿਅਕਤੀ ਨੂੰ ਕਦੇ ਵੀ ਨਹੀਂ ਸੋਚਣਾ ਪੈਂਦਾ ਮੈਂ ਉੱਥੇ ਕੀ ਗੱਲ ਕੀਤੀ ਸੀ ਅਤੇ ਕਿਹੜੀ ਕਰਾਂ। ਜਿਹੜਾ ਬੰਦਾ ਝੂਠ ਮਾਰਦਾ ਉਹਨੇ ਉੱਥੇ ਝੂਠ ਕੁਛ ਹੋਰ ਬੋਲਿਆ ਹੁੰਦਾ, ਉੱਥੇ ਕੋਈ ਹੋਰ ਚੀਜ਼ ਝੂਠ ਬੋਲਿਆ ਹੁੰਦਾ। ਕਿਸੇ ਨੇ ਆਪਣੀ ਕਿਸੇ ਚੀਜ਼ ਦਾ ਮੁੱਲ ਉੱਥੇ ਕੁਛ ਹੋਰ ਦੱਸਿਆ ਹੁੰਦਾ, ਦੂਜੀ ਥਾਂ 'ਤੇ ਹੋਰ, ਅਤੇ ਫਿਰ ਉਹ ਕਿਤੇ ਨਾ ਕਿਤੇ ਫਸ ਜਾਂਦਾ। ਇੱਕ ਕਹਿੰਦਾ ਮੈਨੂੰ ਇਹਨਾਂ ਦੱਸਿਆ, ਦੂਜਾ ਕਹਿੰਦਾ ਮੈਨੂੰ ਇਹਨਾਂ ਦੱਸਿਆ, ਅਤੇ ਬੰਦੇ ਦਾ ਅਕਸ ਜਿਹੜਾ ਉਹ ਮਿੱਟੀ 'ਚ ਮਿਲ ਜਾਂਦਾ। ਸੋ ਇਹ ਸੱਚ ਬੋਲਣ ਦੀ ਆਦਤ ਪਾਓ। ਜੇ ਤੁਸੀਂ ਝੂਠ ਤੁਹਾਨੂੰ ਬੋਲਣਾ ਪੈਂਦਾ, ਨਾ ਬੋਲੋ, ਉੱਥੇ ਚੁੱਪ ਕਰ ਜਾਓ। ਜੇ ਤੁਸੀਂ ਕਹਿੰਦੇ ਹੋ ਕਿ ਮੈਂ ਸੱਚ ਦੱਸਣਾ ਨਹੀਂ, ਝੂਠ ਬੋਲਣਾ ਨਹੀਂ, ਫਿਰ ਚੁੱਪ। ਇੱਕ ਚੁੱਪ ਅਤੇ 100 ਸੁੱਖ। ਕਈ ਵਾਰੀ ਐਸੀ ਕੋਈ ਗੱਲ ਹੁੰਦੀ ਹੈ ਜਿਹਨੂੰ ਦੱਸਣਾ ਪੌੜਾ ਪੈ ਸਕਦਾ, ਨਾ ਬੋਲੋ, ਚੁੱਪ ਦੇ ਵਿੱਚ ਰਹੋ। ਸੋ ਸੱਚਾਈ ਜਿਹੜੀ ਹੈ ਉਹ ਜ਼ਿੰਦਗੀ ਦੇ ਵਿੱਚ ਤੁਹਾਨੂੰ ਬਹੁਤ ਫਾਇਦੇ ਕਰਦੀ ਆ। ਸੋ ਸੱਚ ਬੋਲਣਾ ਚੰਗੀ ਆਦਤ ਹੈ। ਚੰਗਾ ਸੋਚਣਾ, ਪੋਜ਼ਿਟਿਵ ਸੋਚਣਾ, ਜਿਹੜੇ ਬੰਦੇ ਪੋਜ਼ਿਟਿਵ ਸੋਚਦੇ ਨੇ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਹੁੰਦੀ, ਉਹਨਾਂ ਦੀ ਪੋਜ਼ਿਟਿਵ ਥਿੰਕਿੰਗ ਹੈ। ਬਹੁਤ ਸਾਰੇ ਲੋਕ ਇਹ ਸੋਚ ਕੇ ਕਿ ਮੈਨੂੰ ਆਹ ਨਾ ਹੋ ਜੇ, ਆਹ ਬਿਮਾਰੀ ਨਾ ਹੋ ਜੇ, ਇਹ ਸੋਚ ਸੋਚ ਕੇ ਲੋਕ ਬਿਮਾਰ ਨੇ। ਇਹ ਸੋਚੋ ਮੈਨੂੰ ਕੁਝ ਨਹੀਂ ਹੁੰਦਾ ਅਤੇ ਰੱਬ ਕਰੇਗਾ ਤੁਹਾਨੂੰ ਕੁਝ ਵੀ ਨਹੀਂ ਹੋਣਾ। ਜੇ ਤੁਹਾਡੀ ਪੋਜ਼ਿਟਿਵ ਥਿੰਕਿੰਗ ਆ, ਸੋ ਪੋਜ਼ਿਟਿਵ ਥਿੰਕਿੰਗ ਤੁਹਾਡਾ ਬਹੁਤ ਅੱਛਾ ਅਕਸ ਬਣਾਏਗੀ ਤੁਹਾਡੀ ਸੁਸਾਇਟੀ ਵਿੱਚ, ਸਮਾਜ ਵਿੱਚ। ਤੁਹਾਡਾ ਪਰਸਨੈਲਿਟੀ ਜਿਹੜੀ ਆ ਉਹ ਬਹੁਤ ਅੱਛੀ ਨਿਕਲ ਕੇ ਸਾਹਮਣੇ ਆਏਗੀ। ਅਗਰ ਕਿਸੇ ਨੇ ਕੋਈ ਚੀਜ਼ ਨਵੀਂ ਲਿਆਂਦੀ ਹੈ, ਕੋਈ ਤਰੱਕੀ ਕਰਦਾ, ਕਿਸੇ ਦਾ ਬੱਚਾ ਚੰਗਾ ਆ, ਕਿਸੇ ਦਾ ਕੋਈ ਸੋਹਣਾ ਹੈ, ਕੋਈ ਸੁਨੱਖਾ ਹੈ, ਕੋਈ ਕੰਮ ਸੋਹਣੇ ਸੁਨੱਖੇ ਕਰਦਾ ਹੈ, ਕਿਸੇ ਨੇ ਚੀਜ਼ ਸੋਹਣੀ ਲੈ ਕੇ ਆਉਂਦੀ ਆ, ਕੋਈ ਤਰੱਕੀ ਕਰ ਰਿਹਾ, ਤੁਸੀਂ ਵੇਖ ਕੇ ਸੜਨਾ ਬੰਦ ਕਰ ਦਿਓ। ਤੁਹਾਡੇ ਵਾਸਤੇ ਕਈਆਂ ਨੇ ਪਿੱਛੇ ਲਿਖ ਕੇ ਲਾਇਆ ਹੋਇਆ, ਸੜਨਾ ਰੀਸ ਕਰ। ਇਹਨੂੰ ਪੜ੍ਹ ਕੇ ਆਪਾਂ ਸਿਆਣੇ ਹੋਈਏ ਕਿ ਕਦੇ ਵੀ ਤੁਸੀਂ ਕਿਸੇ ਦੀ ਚੀਜ਼ ਨੂੰ ਲਿਆਂਦੀ ਨੂੰ ਵੇਖ ਕੇ ਸੜਨਾ ਨਹੀਂ, ਖੁਸ਼ ਹੋ, ਤੁਹਾਨੂੰ ਬੜੀ ਖੁਸ਼ੀ ਮਿਲੇਗੀ, ਤੁਹਾਡਾ ਸਰੀਰ ਠੀਕ ਰਹੇਗਾ, ਤੁਹਾਡੇ 'ਤੇ ਵੀ ਰੱਬ ਕਿਰਪਾ ਕਰੇਗਾ। ਜੇ ਰੱਬ ਦੀ ਦਿੱਤੀ ਹੋਈ ਚੀਜ਼ 'ਤੇ ਤੁਸੀਂ ਸੜੇ ਤਾਂ ਰੱਬ ਨੇ ਤੁਹਾਡੇ 'ਤੇ ਨਾਰਾਜ਼ ਹੋਣਾ। ਰੱਬ ਨਾਰਾਜ਼ ਹੋ ਜੇ ਤਾਂ ਮਨਾਉਣ ਵਾਲਾ ਕੋਈ ਨਹੀਂ ਜੰਮਿਆ, ਤੁਹਾਡੇ ਆਪਣਿਆਂ ਨੂੰ ਅਤੇ ਤੁਸੀਂ ਨਾਰਾਜ਼ ਹੋਇਆ ਨੂੰ ਮਨਾ ਲਓਗੇ। ਰੱਬ ਮਨਾਉਣਾ ਬੜਾ ਔਖਾ ਹੈ। ਚੁਗਲੀ ਨਹੀਂ ਕਰਨੀ ਚਾਹੀਦੀ, ਚੁਗਲੀ ਇੱਕ ਥਾਂ ਜਿੱਥੇ ਸੁਣ ਲਈ ਉੱਥੇ ਹੀ ਛੱਡ ਦਿਓ। ਅਗਰ ਤੁਸੀਂ ਇਸ ਆਦਤ ਨੂੰ ਅਪਣਾ ਲੈਂਦੇ ਹੋ ਤਾਂ ਤੁਹਾਡਾ ਵਿਅਕਤਿਤਵ ਬਹੁਤ ਅੱਛਾ ਰਹੇਗਾ। ਅਗਰ ਤੁਸੀਂ ਗੱਲ ਸੁਣੀ ਮਗਰੋਂ ਅਤੇ ਤੁਹਾਨੂੰ ਅਫਰੇਵਾਂ ਪਹਿਲਾਂ ਆ ਗਿਆ,
ਤੇ ਉਸ ਹਫਰੇਵੇਂ ਨੂੰ ਤੁਸੀਂ ਕੱਢਣ ਲਈ ਲੱਭਦੇ ਫਿਰੋ ਵੀ ਮੈਂ ਬੰਦਾ ਕਿਹਨੂੰ ਦੱਸਾਂ, ਮੈਨੂੰ ਡਕਾਰ ਮਾਰਨ ਨੂੰ ਮੌਕਾ ਮਿਲ ਜੇ, ਤਾਂ ਫਿਰ ਜੇ ਤੁਸੀਂ ਇੱਦਾਂ ਦੀਆਂ ਗੱਲਾਂ ਕਰੋਗੇ ਤਾਂ ਫਿਰ ਤੁਹਾਡਾ ਜਿਹੜਾ ਉਹ ਨਾਰਦ ਮੁਨੀ ਵਾਲਾ ਕਿਰਦਾਰ ਜਿਹੜਾ ਬਣ ਜਾਣਾ, ਤੁਹਾਡਾ ਨਾਂ ਵੀ ਲੋਕਾਂ ਨੇ ਐਸਾ ਵੈਸਾ ਹੀ ਰੱਖ ਦੇਣਾ। ਸੋ ਇਸ ਤਰ੍ਹਾਂ ਦੀਆਂ ਆਦਤਾਂ ਜਿਹੜੀਆਂ ਨੇ ਉਹ ਸਾਨੂੰ ਛੱਡਦੀਆਂ ਚਿਣੀਆਂ ਚਾਹੀਦੀਆਂ। ਅਗਰ ਗਲਤੀ ਹੋ ਜਾਏ ਤਾਂ ਖਿਮਾ ਜਾਚਨਾ ਕਰਨ ਦੇ ਵਿੱਚ ਕੋਈ ਡਰ ਨਹੀਂ, ਕੋਈ ਬੇਇੱਜ਼ਤੀ ਨਹੀਂ। ਸੋ ਇਹ ਆਦਤਾਂ, ਅਗਰ ਕੋਈ ਖਿਮਾ ਜਾਚਨਾ ਦੀ ਆਦਤ ਹੈ, ਕਿਸੇ ਨੂੰ ਗਲਤੀ ਹੋਣ 'ਤੇ ਸੌਰੀ ਫੀਲ ਕਰਨ ਦੀ ਆਦਤ ਹੈ, ਕਿੱਡੀ ਚੰਗੀ ਆਦਤ ਹੈ। ਕਿਸੇ ਨੂੰ ਸੱਚ ਬੋਲਣ ਦੀ ਆਦਤ ਹੈ, ਕਿੱਡੀ ਚੰਗੀ ਆਦਤ ਹੈ। ਹੱਟ ਕਰ ਲੈਣਾ, ਮੈਂ ਨਸ਼ਾ ਨਹੀਂ ਕਰਨਾ ਜ਼ਿੰਦਗੀ ਦੇ ਵਿੱਚ ਕਦੇ ਵੀ, ਸ਼ਰਾਬ, ਤੰਬਾਕੂ, ਪੋਸਤ, ਅਫੀਮ, ਡੋਡੇ, ਚਿੱਟਾ ਆਪਾਂ ਹੱਥ ਨਹੀਂ ਲਾਉਣਾ। ਇਹ ਤਹਈਆ ਜੀ ਨੇ ਕੀਤਾ, ਕਿੱਡੀ ਵਧੀਆ ਆਦਤ ਹੈ। ਸੋ ਆਦਤ, ਚੰਗੀਆਂ ਆਦਤਾਂ ਨੂੰ ਪਰਪੱਕ ਕਰਨਾ ਚਾਹੀਦਾ, ਉਹਨਾਂ 'ਤੇ ਹੱਟ ਕਰਨਾ ਚਾਹੀਦਾ। ਸਾਡੀ ਅਰਦਾਸ ਵਿੱਚ ਕੀ ਹੈ, ਜਿਨ੍ਹਾਂ ਹੱਠੀਆਂ ਜਪੀਆਂ ਤਪੀਆਂ, ਗੁਰਮਤ ਦੇ ਵਿੱਚ ਹੱਠ ਲਈ, ਜਪ ਤਪੀਆਂ ਲਈ ਕੋਈ ਥਾਂ ਨਹੀਂ ਹੱਠ ਅਤੇ ਤਪ ਲਈ। ਪਰ ਜਿਨ੍ਹਾਂ ਨੇ ਪੋਜ਼ਿਟਿਵ ਹੱਠ ਕੀਤਾ, ਮੈਂ ਤਹੀਆ ਕੀਤਾ, ਹੱਠ ਕੀਤਾ, ਮੈਂ ਸ਼ਰਾਬ ਜਾਂ ਨਸ਼ਾ ਨਹੀਂ ਕਰਨਾ, ਕਿੱਡਾ ਚੰਗਾ ਹੈ ਹੱਠ ਉਹਦੇ ਵਾਸਤੇ। ਜਿਨ੍ਹਾਂ ਨੇ ਤਪ ਕਰ ਲਿਆ ਕਿ ਮੈਂ ਇਹ ਕੰਮ ਕਰਨਾ ਹੀ ਆ, ਮੈਂ ਪੂਰਾ ਕਰਨਾ, ਉਹ ਚੰਗਾ ਸੋਹਣਾ ਕੰਮ ਹੋਵੇ ਤਾਂ ਮੈਂ ਕਰਕੇ ਦਿਖਾਉਣਾ, ਇਹ ਤਪ ਹੈ, ਹੱਠ ਹੈ, ਚੰਗੇ ਅਪਣਾ ਲੈਣੇ ਚਾਹੀਦੇ ਆ। ਸੋ ਤੁਸੀਂ ਵੀਡੀਓ ਨੂੰ ਅੰਤ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।